پروگرام حالات حاضرہ دیکھنے والوں کی خدمت میں محبت بھرا سلام. یعقوب صاحب اٹلی سے ہمارے ساتھ ہے. جی یعقوب صاحب کیا کہنا آج؟ جی جویر صاحب میری طرف تھوڑی پوری ٹیم نو تے پورے پاکستانی نو انا براما بزرگاں بچیاں نو السلام علیکم ورحمۃ اللہ. وعلیکم السلام. اچھا تے اج صاحب تو پہلے میں جیڑی میری پوری پاکستانی قوم ہے میرے نال چھوٹے وڈے میرے عام عمر سبھا کولوں میں ماس دکھاں وا تہن پتا ہونا چاہیے کہ میں کوئی نہ تے ویکلا نہ مینوں کوئی پیسے دی ضرورت ہے تے نہ میں کوئی شو واسطے تے نہ میں کوئی جاہل ہاں. میں صرف پڑھیا تھوڑا لیکن میں کالی کمیوں کا غلام ہوں. میں سچی گل کرنے واسطے پیدا ہوا. میں مجبور اپنی فطرت تو کہ منو یقین کر لو جی پاکستان کی حالت ہے اس ویلے پوری پاکستانی قوم اگے میری اپیل ہے جنی پاکستانی قوم اج میں مخاطب ہی اپنی پاکستانی قوم جنہاں دا بیڑا ڈبدا پیا اور جنہاں تے آسمان تو پتھراں دی بارش ہونی ہے جیڑیاں ایہو جی قوم ہوندیاں نا انہاں نوں جویں صاحب زندہ رہن دا کوئی حق حاصل نہیں ہوندا. اس ویلے جیڑی پاکستان نال اشر مشر پیا ہوندا ایک دو ٹگے دا کنجر دو ٹگے دا صرف جن دی 5 روپیے ویلیو نہیں او کے ملک دا کے اشر کردا پیا. تے چار بندے نے ایک قاضی فائز عیسیٰ ایک جیڑا اے ایچو ہے شدولا وریز دا. اچھا گل سنو میری ایک منٹ برس رہی ہے گل سنو گل سنو میں سوال کرنا جواب دیو بہتر ہے چھوٹے چھوٹے جواب دیو نواز شریف دی ضمانت لے لی او کیڑے چکر چ لے لی. میں عرض کراں جی تے جویر صاحب عرض ہے میں پوری قوم اگے اپیل کرنا پیا وہ تہاڈے تے پتھراں دی بارش ہونی ہے جس ویلے سیلاب آندا نا تے او نہیں تکنا اے زمین کی دی ہے اے ماڑے دی ہے اے تگڑے دی ہے یا اے مکان کی دا ہے او سلام آمدہ تباہی کردا پھیردا لے جانا رارشن روڑ کے سمندر وچ. اے پوری قوم نے جڑے بندے گھر بہ کے تماشے تک دے نہ پے میرا مڑا باہر گیا میں بجلی دا بل دے سکنا یا میرا مڑا کیڑا ایتھے بھرتی ہونا فوج وچ جانا یا میرے مڑے کیڑا نیب چ بھرتی ہونا یا میرے مڑے کیڑا ناگرا چ بھرتی ہونا او تکدا پیا تے او اے حساب نال او تہاڈی اخیر پی رہی ہے جو کچھ کردے پیا دلے دلال دا پوترا تے جڑا اے ایک کسے گداگر مولوی دا پتہ نہیں کون ہے کدا نہیں ہے کوئی پتہ نہیں منوں تے دی کوئی سمجھ نہیں اے دا منہ تکنا ایدا منہ تک دے جاؤ ایدی ناسا تکو ایدی سری تکو ایدا کردار تکو ایدی ذات تکو اے پرتی نہیں ہوندیا پیا اے کنج پرتی ہویا ہے اے کنج ایتھے پہنچیا کنج اے ملک وار کردا کیا پیا تے جڑی 24-25 کروڑ کچھ جڑی دفعہ کرو پر 22 کروڑ لا لو جی 22 کروڑ عوام ہے یہ کیا کر دی ہے پی جو کچھ ہونے دلے دلال دا پوترا جس طرح دکھ کے آئے ہے ایدی اوقات نہیں عدالت اینو بری نہیں کر دیا پی جویر صاحب اے بندہ ہے کام مرکم چما صوبے چ 12-13 ہزار بندہ ہے جڑا ساڈے ملک نوں 25 کروڑ عوام نوں کتا بلا سمجھدا پیا جیڑیاں چارے اس ویلے نگران حکومتاں نے بما آزاد کشمیر گلگت جو کچھ یہ کردے نے پے جہاں ہوں نواز شریف نے اربا خربان روپیہ کٹھا کیتے ہیں یہ کتوں کیتا سب انڈیا جو لے کے آئے ہیں یہ پوری کہانی پوچھنی جی کو میرے کو بھیج دیو ایسے اٹلی جا دے جا بندہ صحیح انٹرویو جا وریام اینکر میرے کو اگر انٹرویو لے لے ایتھے میں انہوں سکھ سامنے با کے انٹرویو دینا وہ کون ہے یہ کدھر ہے یہ ماں کنے جو کے آئی ہے ایک بریک ناظرین نے بریک تو بعد دوبارہ خدمت حاضر ہونی. جی السلام علیکم. جی ناظری بریک کے بعد دوبارہ آپ کی خدمت میں حاضر. اچھا یہ دسو بڑا ایک اہم سوال ہے کہ سارا کوئی تسی یہ چیزاں کئی دفعہ دسیاں وہ جڑے سکھ تہاڈے لاگے رہندے نے انہاں نال تسی میری گل کرا سکتے جی فون تے کیونکہ اتھے آنا بڑا مشکل ہے فون تے تے گل کر سکنے نا. میں عرض کرنا جو ہے صاحب تسی آو نا میں تہاڈے رہائش دا بندوبست کراں گا تسی رات رہو دیہاڑ رہو تہاڈا کھانا بھی جنے لگا اپنی اوقات میں صحیح سیوا کراں گا سمجھا کہ نہیں آ گئی کوئی ایتھے مسئلہ نہیں کر دور ہے کوئی دوجا مادہ ہے میں یہ عرض کرنا پہ جویر صاحب
ਜਿਹੜਾ ਹੁਣ ਇਹ ਜਿਹੜਾ ਉਹ ਜਿਹੜਾ ਉਹ ਕਤੂਰਾ ਉਹ ਜਿਹੜਾ ਉਹ ਕਹਿ ਨਾ ਉਹਦੇ ਅਕਾਲ ਤਾਜਲ ਤੇ ਨਜ਼ੀਰ ਤਾਜਲ ਕਿਸੇ ਬੁਰੀ ਕੁੱਤਾ ਉਹਦੀ ਸ਼ਕਲ ਤਾਂ ਕੀ ਉਲਟੀ ਹੈ ਕਲੀਨ ਆਉਂਦੀ ਹੈ ਉਹ ਮੈਨੂੰ ਸਮਝ ਨੀ ਪਾਕਿਸਤਾਨੀ ਕੌਮ ਵੀ ਆਉਂਦੀ ਪਰ ਤੁਸੀਂ ਜਿਹੜੇ 8-10 ਜਨਰਲ ਨੇ ਜਿਹਨਾਂ ਪੂਰੇ ਮੁਲਕ ਦੀ ਕਿਸਮਤ ਦਾ ਖੇਡ ਦੇਣ ਪਏ ਜਿਹੜੇ ਵਿਕੇ ਨੇ ਜਿਹਨਾਂ ਇੱਥੇ ਰਹਿਣਾ ਨੇ ਜਿਹਦੀ ਔਲਾਦਾਂ ਵੀ ਨੀ ਰਹਿਣਾ ਜਿਹਨਾਂ ਕੁੱਤੇ ਦੀ ਮੌਤ ਕਿਤੇ ਬਾਹਰ ਹੀ ਮਰਨਾ ਇਹ ਰਾਸਤਾ ਯਕੀਨ ਕਰੋ ਇਹਨਾਂ ਨੇ ਇੱਕ ਲੱਤ ਰੱਖੀ ਹੈ ਬਾਹਰ ਇੱਕ ਲੱਤ ਇੱਥੇ ਰੱਖੀ ਹੈ ਇਹਨਾਂ ਆਪਣਾ ਸਮਾਨ ਪੈਕਿੰਗ ਕੀਤੀ ਹੈ ਇਹਨਾਂ ਆਪਣੇ ਬੀਵੀ ਬੱਚੀਆਂ ਬਾਹਰ ਨਸਾਏ ਨੇ ਇਹਨਾਂ ਚ ਰਹਿਣਾ ਨਹੀਂ ਇਹਨਾਂ ਵੀ ਨੀ ਰਹਿਣਾ ਕਾਲੀ ਫਾਜੀ ਸਾਹਿਬ ਨੀ ਰਹਿਣਾ ਜਿਹੜੇ ਉਹਦੇ ਨਾਲ ਉਹਦੀ ਮਰਜ਼ੀ ਦੇ ਜਾ ਉਹਨਾਂ ਵੀ ਨੀ ਰਹਿਣਾ ਇਹਨਾਂ ਜਿਹੜੇ ਤਾਰਕ ਸ਼ਾਹ ਤੁਸੀਂ ਪਿਆਦੇ ਇਹਨਾਂ ਵੀ ਨਹੀਂ ਰਹਿਣਾ ਜਿਹੜਾ ਮੋਹਸਨ ਨਕਵੀ ਚੱਲਣਾ ਉਹ ਫਿਰ ਸਕਦਾ ਇਹਦਾ ਜੀ ਆਈ ਜੀ ਆਈ ਜੀ ਫਿਰ ਸਕਦਾ ਜਿਹੜੀ ਚਾਰੇ ਜਿਹੜਾ ਗਵਰਨਰ ਖੈਬਰ ਪਖਤੂਨ ਵਾਲਾ ਲੁਧਿਆਣਾ ਇਹ ਇੱਥੇ ਫਿਰ ਸਕਦੇ ਨੇ ਇੱਥੇ ਜ਼ਰਦਾਰੀ ਦੇ ਦਾ ਮੁੰਡਾ ਫਿਰ ਸਕਦਾ ਇੱਥੇ ਨਵਾਜ਼ ਸ਼ਰੀਫ ਦੀ ਪੂਰੀ ਫੈਮਿਲੀ ਇੱਕ ਵੀ ਬੰਦਾ ਇੱਥੇ ਪਾਕਿਸਤਾਨ 'ਚ ਫਿਰ ਸਕਦਾ ਇਹਨਾਂ ਨਹੀਂ ਇਹਨਾਂ ਕੋਈ ਅਦਾਰਾ ਛੱਡਿਆ ਜਿਹੜਾ ਉਹ ਪਿਆ ਆਖਦੇ ਬਾਈ ਇਹਦੀ ਬੇਬੇ ਉਹਦੀ ਬੇਬੇ ਕੋਈ ਨਵਾਬ 5 ਵਕਤ ਦੀ ਨਵਾਜ਼ ਪੜ੍ਹਦੀ ਸੀ ਉਹਦੀ ਬੇਬੇ ਨੂੰ ਤਾਂ ਕਲਮਾ ਨਹੀਂ ਆਉਂਦਾ ਪਹਿਲਾਂ ਉਹਦੀ ਬੇਬੇ 'ਚ ਤਾਂ ਇਤਨੀ ਆਰਾਮ ਹੋਰ ਬੇਬੇ ਆਈ ਜਿਹੜੀ 10 ਸਾਲ MP ਤਨਖਾਹ ਘਰ ਤੱਕ ਲੈਂਦੀ ਰਹੀ ਹੈ ਇੱਕ ਦਿਨ ਉਹਨੇ ਲਿਖਿਆ ਸੁਭਾਈ ਦਾ ਹੁਕਮ ਕਿਹੜਾ ਸਾਡਾ ਉਹ ਮਾਂ ਰੋਡ ਤੇ ਵੀ ਗਈ ਹੈ ਉਹਦੀ ਜਿਹੜੀ ਪੋਤਰੀਆਂ ਪੋਤਰੇ ਹਿੰਦੂਆਂ ਨੂੰ ਪੂਜਾ ਪਾਠ ਕਰਦੇ ਨੇ ਉਹਨਾਂ ਨੂੰ ਫਾਤਿਹਾ ਵੀ ਆਉਂਦੀ ਇਹ ਖਾਨਾ ਖੁਦਾ ਜਾ ਕੇ ਵੀ ਮੱਕਾ ਸ਼ਰੀਫ ਤੇ ਮਦੀਨਾ ਸ਼ਰੀਫ ਜਾ ਕੇ ਨੌਕਰ ਨੂੰ ਆਖਦੇ ਨੇ ਆਰਾਮ ਹੋਰ ਕੁੱਤੇ ਚੋਰ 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 ਇਹ ਕੱਲ ਦੁਬਈ ਉਹਨਾਂ ਮਾਵਾਂ ਭੈਣ ਦੀ ਗਾਹ ਏਅਰਪੋਰਟ ਕਰੀ ਹੁਣ ਮੀਡੀਆ ਦੇ ਮਜ਼ਬੂਰ ਨੇ ਉਹਨਾਂ ਨੌਕਰੀ ਕਰਨੀ ਹੈ ਮੈਂ ਕੋਈ ਨੌਕਰੀ ਤੇ ਨਹੀਂ ਕਰਨੀ ਜਿਵੇਂ ਸਾਹਿਬ ਮੈਂ ਤੇ ਗੱਲ ਸੱਚੀ ਕਰਨੀ ਹੈ ਇਹ ਜਿੱਥੇ ਇਹ ਯਕੀਨ ਕਰੋ ਉੱਥੇ ਜਾ ਕੇ ਵੀ ਖੁਦਾ ਦੇ ਪਿਆਰੇ ਹਬੀਬ ਦੇ ਘਰ ਜਾ ਕੇ ਵੀ ਉਹਨਾਂ ਨੂੰ ਸਜਦਾ ਨਸੀਬ ਨਹੀਂ ਹੁੰਦਾ ਕੁਰਸੀਆਂ ਤੇ ਬਹਿ ਕੇ ਇਹ ਡਰਾਮੇਬਾਜ਼ੀ ਕਰਦੇ ਨੇ ਇਹਨਾਂ ਨੂੰ ਆਉਂਦਾ ਹੀ ਨਹੀਂ ਕਿ ਅਸੀਂ ਤਵਾਫ ਕਰਨਾ ਪਹਿਲਾਂ ਕੀ ਹੈ ਇੱਕ ਨੂੰ ਵੀ ਨਹੀਂ ਆਉਂਦਾ ਜਿਹੜੀਆਂ ਇਹਦੀ ਔਲਾਦਾਂ ਉਹ ਕਰਦੀਆਂ ਫਿਰਦੀਆਂ ਇਹਨਾਂ ਦੀਆਂ ਕੁੜੀਆਂ ਇਹ ਜਿਹੜਾ ਆ ਦੇਣਾ ਬਈ ਨਵਾਜ਼ ਸ਼ਰੀਫ ਜਿਹੜਾ ਪੈਸਾ ਜਿਹੜਾ ਬਾਹਰ ਇਹਨੇ ਮਾਲ ਬਣਾਇਆ ਦੋ ਖਾਨੇ ਦਾ ਮਾਲ ਨਹੀਂ ਇਹਨੇ ਜਨਮ ਦੁਨੀਆਂ ਦੇ ਆਪਣੇ ਵਾਸਤੇ ਬਣਾਈ ਇਹਨੇ ਕਾਲੀ ਫਾਜ਼ੀ ਸਾਹਿਬ ਨੇ ਸਾਰਾ ਕੁਝ ਬਣਾਇਆ ਨਾ ਇੱਕ ਇੱਕ ਸਵਾਲ ਹੈ ਸਾਰਾ ਕੁਝ ਬਣਾਇਆ ਪਰ ਉਹਨਾਂ ਕੋਲ ਤਾਕਤ ਤੇ ਹੈਗੀ ਹੈ ਨਾ ਇਸ ਟਾਈਮ ਆਵਾਮ ਨੂੰ ਛਿੱਤਰ ਤੇ ਫੇਰ ਰਹੇ ਨੇ ਕਿ ਨਹੀਂ ਫੇਰ ਰਹੇ ਉਹਨਾਂ ਦੀ ਕੋਈ ਤਾਕਤ ਨਹੀਂ ਕੌਮ ਦੀ ਬੇਗਾਰਤੀ ਹੈ ਸੁਣ ਲੈ ਮੇਰੀ ਕੌਮ ਜਿਸ ਵੇਲੇ ਖੋਤੀ ਨੂੰ ਭਗਿਆੜ ਪੈਂਦਾ ਨਾ ਤੇ ਉਹ ਕੰਨ ਜਿਹੜੀ ਇਹਨੇ ਨੀਵੇਂ ਕਰਕੇ ਉਂਡੀ ਹੋ ਜਾਂਦੀ ਹੈ ਯਕੀਨ ਕਰੋ ਖੋਤੀ ਇੱਕ ਲੱਤ ਮਾਰੇ ਭਗਿਆੜ ਨੂੰ ਥਾਂ ਮਾਰ ਸਕੇ ਮੈਂ ਤੱਕਿਆ ਜਿਸ ਵੇਲੇ ਗੈਰ ਦਿਖਾਓ ਨਾ ਅਗਰ ਕਿ ਚੀਜ਼ ਇੱਕ ਮਸੂਮ ਜਾਨਵਰ ਹੈ ਮੇਰੇ ਸਾਹਮਣੇ ਮੈਂ ਕਹੀ ਨਾ ਇਹ ਜਾਨਵਰ ਦੀ ਫਿਲਮਾਂ ਤੱਕਣਾ ਉਹ ਓਰੀਜਨਲ ਹੁੰਦੀਆਂ ਨੇ ਤੇ ਮੈਂ ਸਹੀ ਹਕੀਕਤ ਤੱਕਣਾ ਖੁਦਾ ਦੀ ਕੁਦਰਤ ਕੇ ਹੈ 4-5 ਵਾਰੀ ਅਰਨ ਨੇ ਸਿੰਘ ਮਾਰਿਆ ਸ਼ੇਰ ਦੇ ਸਿਰੋਂ ਉਹਨੇ ਸਿੰਘ ਬਾਹਰ ਕੱਢ ਲਿਆ ਸ਼ੇਰ ਨੂੰ ਅਰਨ ਨੇ ਮਾਰ ਸੜਿਆ ਉਹ ਜਿਹੜਾ ਕਹਿੰਦੇ ਨੇ ਜਾਹਲ ਲੋਕ ਜਿਹੜੇ ਰੋਟੀ ਦੇ ਗਲਾ ਪਿੱਛੇ ਆ ਜਾਂਦੇ ਨੇ ਉਹ ਦੇਖੀਆਂ ਵੀਡੀਓ ਉਹ ਵੀਡੀਓ ਦੇਖੀਆਂ ਕਿ ਇੰਜ ਰੋਟੀ ਦੇ ਪਿੱਛੇ ਕੁੱਤੇ ਦੀ ਤਰ੍ਹਾਂ ਦੌੜਾਂ ਲਾਉਂਦੇ ਨੇ ਹੈ ਹੀ ਕੁੱਤੇ ਨੇ ਇਨਸਾਨ ਹੈ ਨੀ ਕੋਈ ਬੰਦੇ ਦੀ ਆਪਣੀ ਇੱਜ਼ਤ ਵਕਾਰ ਹੁੰਦੀ ਜਿਵੇਂ ਸਾਹਿਬ ਮੈਂ 38 ਸਾਲ ਦੀ ਉਮਰ ਚ ਬਾਹਰ ਆਇਆ ਚਲੋ ਹੁਣ ਕਰ ਲਓ ਮੈਨੂੰ ਆਇਆ 32-33 ਸਾਲ ਬਾਹਰ ਹੋਏ ਨੇ ਸਾਰੀ ਜ਼ਿੰਦਗੀ 36 ਸਾਲ ਪਾਕਿਸਤਾਨ ਮਜ਼ਦੂਰੀ ਕੀਤੀ ਰੋਟੀ ਖਾਧੀ ਮੈਂ ਇਹੋ ਜਿਹੇ ਖੰਦੀਰਾਂ ਦੇ ਕਦੇ ਸ਼ਕਲ ਤੱਕੇ ਨੀ ਦੂਰੋਂ ਤੱਕ ਨਹੀਂ ਦੀ ਕਦੇ ਇੱਕ ਇਹਨਾਂ ਨੇ ਮੁਹਾਲੇ ਵਾਲੇ ਤੱਕਿਆ ਜ਼ਰੂਰ ਕੱਢਿਆ ਜਾ ਕੇ ਕਾਂਸੂ ਗੈਸ ਖਾਧੀ ਹੈ ਮਾਂ ਰੋਡ ਤੇ ਇਹਨਾਂ ਦੇ ਅੱਖ ਵਿੱਚ ਨੀ ਉਹ ਬੰਦੇ ਨੂੰ ਬੰਦੇ ਦੀ ਸ਼ਕਲ ਤੱਕ ਨਵਾਜ਼ ਦੀ ਸ਼ਕਲ ਤੱਕੀਏ ਜਾਂ ਜਿਹੜਾ ਇਹ ਜਨਾਬੇ ਜਿਹੜਾ ਦੂਜਾ ਉਹ ਆਸਮਾ ਮੁਨਾਫਕ ਜਿਹੜਾ ਇਹਦੀ ਸ਼ਕਲ ਤੱਕ ਲਈਏ ਉਲਟੀਆਂ ਨਹੀਂ ਆਉਂਦੀਆਂ ਕਲੀਨ ਨਹੀਂ ਆਉਂਦੀ ਕਾਜ਼ੀ ਫਾਈਜ਼ ਸੀ ਦਾ ਕੋਈ ਬਦਬੋ ਨਹੀਂ ਆਉਂਦੀ ਆਮਰ ਫਰੂਕ ਦੀ ਸ਼ਕਲ ਤੱਕਿਆ ਲਾਂਟਾਂ ਭੇਜਣ ਦਾ ਦਿਲ ਨਹੀਂ ਕਰਦਾ ਜਿਹੜਾ ਜੱਜ ਜਿਹੜਾ ਉਹ ਨੈਬ ਚ ਬੈਠੇ ਹੈ ਅੱਬਲ ਤਾਂ ਜਵੇਦ ਸਾਹਿਬ ਨੂੰ ਦੱਸੋ ਪੂਰੀ ਕੌਮ ਦੀ ਗੈਰ ਸੌਂ ਗਈ ਹੈ ਨੈਬ ਦਾ ਚੇਅਰਮੈਨ ਕੌਣ ਹੈ ਜਨਰਲ ਨਾਜ਼ਾ ਦਾ ਚੇਅਰਮੈਨ ਕੌਣ ਹੈ ਜਨਰਲ ਵਾਪਤਾ ਦਾ ਚੇਅਰਮੈਨ ਕੌਣ ਹੈ ਜਨਰਲ ਸਟੇਟਮੈਂਟ ਚੇਅਰਮੈਨ ਕੌਣ ਹੈ ਜਨਰਲ ਅੱਲਾ ਨੂੰ ਤਾਂ ਭਾਈ ਤੁਹਾਡੇ ਚਾਵਲ ਹੈਲੋ ਚਾਵਲ ਕਰਨਲ ਜਨਰਲ ਸਟੋਰ ਜਨਰਲ ਮੋਟਰ ਪਤਾ ਨੀ ਕੀ ਜਨਰਲ ਹੀ ਚੱਲ ਆ ਗਿਆ ਮੈਂ ਕਹਿੰਦਾ ਤਾਂ ਜਵੇਦ ਸਾਹਿਬ ਇਹਨਾਂ ਨੂੰ ਖੌਫੇ ਖੁਦਾ ਨੀ ਕੌਮ ਨੂੰ ਕੀ ਹੋ ਗਿਆ ਇਹ ਕੌਮ ਦੇ ਬੱਚਿਆਂ ਦਾ ਹੱਕ ਨੇ ਜਵੇਦ ਸਾਹਿਬ ਇੱਕ ਬੰਦਾ ਉਹ ਜਨਰਲ ਦੀ ਪੈਨਸ਼ਨ ਲੈਂਦਾ ਨੌਕਰੀ ਪੂਰੀ ਕਰਦਾ ਰਿਟਾਇਰ ਹੋਏ ਉਹਨੂੰ ਕੀ ਹੱਕ ਹਾਸਲ ਆ ਕਿਤੇ ਲੱਖਾਂ ਤਨਖਾਹ ਲਏ ਗੱਡੀਆਂ ਫਰੀ ਲਏ ਮਹੀਨੇ ਦੀ ਕਰੋੜਾਂ ਰੁਪਈਆ ਖਾਏ ਲੁੱਟ ਕੇ ਸਾਡੀ ਕੌਮ ਦੀ ਇਹਨਾਂ ਖੋਤੀ ਵਾਂਗ ਇਹਨਾਂ ਕੰਨ ਸੁੱਟੇ ਨਾ ਆਪਣੇ ਸੁੱਟੇ ਨੇ ਕੋਈ ਮੈਂ ਨੀ ਨੌਕਰੀ ਕਰਨੀ ਮੇਰਿਆਂ ਮੁੜਿਆਂ ਨਹੀਂ ਕਰਨੀ ਤੁਸੀਂ ਗਾਲ ਨਹੀਂ ਕੱਢੀ ਹਾਲੇ ਤੱਕ ਨਹੀਂ ਮੈਂ ਅੱਜ ਤੁਸਾਂ ਮੈਨੂੰ ਕਿਹਾ ਤੇ ਫਿਰ ਮੇਰੇ ਕੰਨ ਤੁਹਾਡੇ ਹੱਥੇ ਵੀ ਚੱਲਣ ਤੇ ਮੈਂ ਯਾਦ ਕਰਨਾ ਵਾ ਜਿਹੜਾ ਮੈਂ ਦਵਾਈ ਪਾਲਣਾ ਜਿਹੜੀ ਟੈਨਸ਼ਨ ਲੈਣਾ ਜਿਹੜਾ ਕਲਪਨਾ ਇਸ ਕੌਮ ਪਿੱਛੇ ਮੈਂ ਨਾ ਜ਼ਾਲਮੋ ਮੇਰਿਆਂ ਮੁੜਿਆਂ ਨੌਕਰੀ ਕੋਈ ਨੀ ਕਰਨੀ ਨੌਕਰੀ ਲੱਗੇ ਨੇ ਮੇਰਿਆਂ ਭਰਾਵਾਂ ਕੋਈ ਨੀ ਕਰਨੀ
ਜਿਹੜੇ ਪਹਾੜੀਆਂ ਭਰੀਆਂ ਉਹ ਤੁਸਾਂ ਕਰਨੀ ਹੈ, ਤੁਹਾਡਾ ਮੁਲਕ ਹੈ, ਤੁਸੀਂ ਬਾਹਰ ਕੋਈ ਨਸਣਾ ਤੇ ਨਾ ਤੁਹਾਨੂੰ ਕਿਸੇ ਬਾਹਰ ਨਸਣ ਦੇਣਾ, ਤੁਸੀਂ ਉੱਥੇ ਹੀ ਮਰਨਾ। ਇਹ ਮੈਂ ਸਵੇਰੇ ਇੱਕ ਧੀ ਭੈਣ ਦਾ ਇੰਟਰਵਿਊ ਸੁਣ ਦਿੱਤਾ, ਯਕੀਨ ਕਰੋ ਮੇਰੀਆਂ ਅੱਖਾਂ 'ਚ ਅੱਥਰੂ ਆ ਗਏ ਨੇ। ਉਹ ਪਿਆਰੀ ਹੈ, ਮੇਰੇ ਘਰ ਨਲਕਾ ਕੋਈ ਨੀ ਪਾਣੀ ਵਾਸਤੇ, ਮੇਰੇ ਘਰ 22,000 ਬਿੱਲ ਆਇਆ ਮੀਟਰ ਲਾ ਕੇ ਲੈ ਕੇ ਨੇ, ਮੇਰੇ ਘਰ ਬਿਜਲੀ ਕੋਈ ਨੀ, ਨਿਕਲ ਕੇ ਮੇਰੇ ਬੱਚੇ ਨੇ। ਅੱਛਾ, ਰਾਤੀ 12 ਵਜੇ ਆ ਜਾਂਦੇ ਨੇ ਮੀਟਰ ਲਾਉਣ ਲਈ? ਮੈਂ ਕਹਿੰਦਾ ਪਿਆ ਇਸ ਕੌਮ ਨੂੰ ਗੈਰਤ ਨੀ, ਜਿਹੜਾ ਹੁਣ ਜੋ ਕੁਝ ਕਰਦਾ ਪਿਆ, ਦੁੱਲੇ ਦਲਾਲ ਦਾ ਪੋਤਲਾ ਇੰਜ ਫਿਰਦਾ ਪਿਆ ਜਿਸਨੇ, ਉਹ ਤੇਰੀਆਂ ਕੁੜੀਆਂ ਨੇ ਕਮਾਈ ਕੀਤੀ ਅਸੀਂ ਸਾਊਦੀ ਅਰਬ ਦੇ ਕਤਰ ਚ, ਕਿੰਨੀ ਕੀ ਕਮਾਈ ਕਰਦੀ ਇੱਕ ਮਕਾਨ ਦਾ ਲੈਂਦਾ, ਇਹਨਾਂ ਦੋਵਾਂ ਇੰਨੀ ਕੀਤੀ ਹੈ। ਉਹ ਨਿੱਕੀ ਨੇ ਸਟੇਟਮੈਂਟ ਲਈ ਹੈ ਸਾਊਦੀ ਅਰਬ, ਤੇ ਜਿਹੜੀ ਵੱਡੀ ਹੈ ਉਹਨੇ ਜਿਹੜੀ ਹੈਡਲਾਈਟ ਆਈ ਉਹ ਸੋਨੇ ਦੀ ਲਵਾ ਲਈਆਂ, ਬਾਕੀ ਜਿਹਨੇ ਜਿੰਨਾ ਤੋਂ ਲੁੱਟਿਆ ਪੂਰਾ ਅਰਬਾਂ ਖਰਬਾਂ ਡਾਲਰ, ਤੇ ਜਿਹੜੇ ਬਗੈਰ ਤੇਰੇ ਨਾਲ ਨੇ ਜਵੇਦ ਸਾਹਿਬ, ਆਪਣੇ ਆਪ ਨੇ ਮਾਂ ਦੇ ਦੁੱਧ ਨਾਲੋਂ ਮਹਿਫਲ ਦਾ ਅਸਰ ਜ਼ਿਆਦਾ ਹੁੰਦਾ। ਤੁਸੀਂ ਜੋ ਜੋ ਕਰਦੇ ਹੋ ਨਾ, ਜਿਹੜਾ ਹੁਣ ਨਜ਼ੀਰ ਤਾਰੜ ਜਾਂ ਦੂਜੇ ਤੀਜੇ ਕੁੱਤੇ ਬਿੱਲੇ ਦੀ ਚਾਰੇ ਸਵਾਈ ਹਕੂਮਤਾਂ ਜਿਹੜੀਆਂ ਨਿਗਰਾਨ ਬੁਰੀ ਕੁੱਤੇ ਬੈਠੇ ਨੇ, ਇੱਕ ਕਾਕਰੋਚ ਆਏ ਉਹਦਾ, ਇਹ ਜਿਹੜੀ ਸ਼ਕਲ ਦੇ ਬੰਦੇ ਨੇ, ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਹੈ, ਜਿਹੜਾ ਆਮਰ ਫਾਰੂਕ ਹੈ, ਜਾਂ ਜਿਹੜਾ ਉਹ ਨੈਬ ਦਾ ਚੇਅਰਮੈਨ ਬਣੇ ਆ, ਜਿਹੜਾ ਸਾਰੇ ਕਿਹਦਾ ਕਿਹਦਾ ਨਾਮ ਲੋਗ, ਸਾਰਿਆਂ ਦਾ ਹੀ ਪੱਠਾ ਬੈਠਾ ਦਾ। ਚਲੋ ਟਾਈਮ ਹੋ ਗਿਆ ਹੁਣ, ਨਹੀਂ ਨਹੀਂ ਇੱਕ ਮਿੰਟ ਦੋ ਮਿੰਟ ਹੁਣ 2 ਮਿੰਟ ਚ ਗੱਲ ਨਾ ਕੱਢ ਦੇਣਾ। ਨਹੀਂ ਗੱਲ ਨੀ ਨਾ ਕਰਦਾ, ਗੱਲ ਨੀ ਨਾ ਕਰਦਾ, ਸਵਾਲ ਹੀ ਪਰਮੀ ਮਾਜ, ਮੈਂ ਇਹ ਦੱਸਣਾ ਪਿਆ ਕੌਮ ਨੂੰ, ਉਹ ਮੇਰੀ ਪਾਕਿਸਤਾਨੀ ਕੌਮ, ਉਹ ਜ਼ਾਲਮੋ ਉੱਠੋ, ਰੋਜ਼ ਇਮਰਾਨ ਖਾਨ ਮਾਵਾਂ ਨਹੀਂ ਹੈ ਜੰਮਦੀਆਂ, ਤੁਹਾਨੂੰ ਇਹ ਮੌਕਾ ਨਹੀਂ ਹੈ ਮਿਲਣਾ। ਇਹ ਹੁਣ ਅੱਗੇ ਦੇ ਨਾ ਤੁਹਾਡਾ PIA ਵੇਚਿਆ, ਤੁਹਾਡੇ ਏਅਰਪੋਰਟ ਵੇਚੇ ਨੇ, ਤੁਹਾਡਾ ਗਵਾਦਰ ਵੇਚਿਆ, ਤੁਹਾਡੀ ਪੂਰੇ ਮੁਲਕ ਦੇ ਅਸਾਸੇ ਵੇਚੇ ਨੇ, ਤੁਸੀਂ ਹਜ਼ਾਰਾਂ ਅਰਬ ਡਾਲਰ ਦੇ ਕਰਜ਼ਾਈ ਹੋ, ਉਹ ਤੁਹਾਡੀਆਂ ਬਿਜਲੀ ਗਈ, ਪਾਣੀ ਗਿਆ, ਆਸ਼ਾ ਗਿਆ। ਇਹ ਜਿਹੜੇ ਸੂਰ ਦੇ ਪਿੱਲੇ ਆਖਦੇ ਨੇ, ਮੈਨੂੰ ਇਹ ਸਮਝ ਨਹੀਂ ਆਉਂਦੀ, ਪਰ ਇੰਨੇ ਨਵਾਜ਼ ਸ਼ਰੀਫ ਨੇ, ਉਹ ਇਹਨੇ ਕਿਹੜੀ ਤਕਲੀਫ ਤੱਕੀ, ਇਹਨੇ ਕਿਹੜੀ ਕੁਰਬਾਨੀ ਦਿੱਤੀ, ਇਹ ਕੀ ਕਰ ਗਏ? ਉਹ ਹੁਣ ਮੁਲਕ ਵਿੱਚ ਲੈ ਜਾ ਜੇ, ਇੱਕ ਆਸਮਾ ਮੁਨਾਫਿਕ ਤੇ ਇੱਕ ਨਵਾਜ਼ ਸ਼ਰੀਫ, ਜਿਹੜੇ ਦੂਜੇ ਨੂੰ ਨਾਲ ਲਓ ਛੱਡਦੇ ਉਹਨਾਂ ਨੂੰ। ਹੁਣ ਇਹਨੇ ਜਵੇਦ ਸਾਹਿਬ ਮੁਲਕ ਰਹਿ ਗਏ, ਇਹਨੇ ਹੁਣ ਸੂਬਾ ਬਲੋਚਿਸਤਾਨ ਵਿੱਚ ਨੇ, ਤੇ ਜਾਂ ਇਹਨਾਂ ਇਹਨਾਂ ਬਲੀ ਇਹ ਕੰਮ ਕਰਨਾ ਨੇ, ਇਹ ਜੋ ਕਸ਼ਮੀਰ ਵਿੱਚ ਨਹੀਂ ਨੇ, ਹੋਰ ਇਹਨਾਂ ਕੋਲ ਕੋਈ ਸ਼ੈ ਨਹੀਂ, ਅਸਾਸੇ ਵੀ ਇਹ ਵੇਚ ਗਏ ਜੇ, ਹਰ ਸ਼ਹਿਰ ਵੇਚ ਗਏ ਨੇ, ਮੁਲਕ ਇਹਨਾਂ ਗਿਰਵੀ ਰੱਖੇ ਹੈ, ਮੋਟਰ ਵੇ ਤੱਕ ਇਹਨਾਂ ਗਿਰਵੀ ਰੱਖੇ ਨੇ। ਹੁਣ ਇਹਨਾਂ ਮੁਲਕ ਇਹ ਮਾਹਿਰ, ਇਹਨਾਂ ਦੀ ਆਪਣੀ ਔਕਾਤ ਨਹੀਂ, ਨਾ ਇਹਨਾਂ ਜਨਰਲਾਂ ਦੀ ਔਕਾਤ ਹੈ, ਤੇ ਨਾ ਇਹਨਾਂ ਦੇ ਜਿਹੜੇ ਬੈਠੇ ਨੇ ਜੱਜ ਸੁਪਰੀਮ ਕੋਰਟ ਚ, ਦੂਜੇ ਵੀ ਹਾਈ ਕੋਰਟ ਚ, ਤੇ ਨਾ ਇਹ ਜਿਹੜਾ ਤਾਗੜ ਸ਼ਾਗੜ ਕੁੱਤੇ ਬਿੱਲੇ ਨਵਾਈ ਨਹੀਂ, ਇਹਨਾਂ ਦੀ ਕੀ ਵੈਲਿਊ ਹੈ? ਚਲੋ ਇਹ ਸਿਰਫ ਗੱਲ, 3 ਮਿੰਟ ਹੋ ਗਏ, ਬਾਹਰ ਵੇਖ ਕੇ ਆਏ ਨੇ ਜੀ, 3 ਮਿੰਟ ਹੋ ਗਏ ਜੀ, ਬਹੁਤ ਸ਼ੁਕਰੀਆ ਤੁਹਾਡਾ, ਮੈਂ ਖਤਮ ਕਰ, 1 ਮਿੰਟ, ਮੈਂ ਨਾ ਲਿਖ ਕੇ ਆਏ ਜੇ ਬਾਹਰ, ਤੁਹਾਡਾ ਇਹਨਾਂ ਮੁਲਕ ਵਿੱਚ ਮੈਂ ਜ਼ਾਲਮ ਉਸ ਵਕਤ ਤੋਂ ਪਹਿਲੇ ਕਿ ਤੁਹਾਡੀ ਆਰਸ਼ਾ ਵੇਖੀ ਜੇ, ਤੁਹਾਡਾ ਅਸਲਾ ਕੇ ਵਿਖਦਾ ਪਿਆ ਨੇ, ਨਹੀਂ ਸੜਿਆ ਇੱਕ ਰਹਿ ਗਏ, ਇਹਨਾਂ ਆਰਸ਼ਾ ਹੁਣ ਵੇਚਣੀ ਜੇ, ਵੇਚਣ ਤੇ ਆਏ ਜੇ, ਆਪਣਾ ਮੁਲਕ ਬਚਾਉਣਾ ਬਚਾ ਲਓ, ਨਹੀਂ ਤੇ ਤੁਸੀਂ ਜਾਣੋ, ਤੇ ਤੁਹਾਡੇ ਨਸੀਬ ਜਾਣ, ਤੇ ਤੁਹਾਡਾ ਖੁਦਾ ਜਾਣੇ, ਅਸੀਂ ਜਿੰਨੇ ਗਏ ਅਮਨ ਮਰਦੇ ਦਮ ਤੱਕ, ਅਸੀਂ ਜੋ ਇਹ ਅਸੀਂ ਉਹਨਾਂ ਦੇ ਨਾਲ ਖਾਣਾ ਚਾਹੁੰਦੇ ਹਾਂ, ਅਸੀਂ ਜਿਹੜੇ ਸੱਚ ਬੋਲਣ ਦੇ ਵਿੱਚ ਜ਼ਾਲਮਾਂ ਵਿੱਚ ਨਹੀਂ ਹੈ, ਪਰ ਐਵੇਂ ਸਾਰੀ ਗੱਲ ਹੈ। ਬਹੁਤ ਸ਼ੁਕਰੀਆ, ਅਸਲਾਮ ਵਾਲੇਕੁਮ ਵਰਹਮਤੁਲਾਹਿ ਵਬਰਕਾਤੁਹ। ਨਾ ਜੀ, ਯਕੂਬ ਸਾਹਿਬ ਸੇ ਆਜ ਸ਼ੁਰੂ ਮੈਂ ਰਿਕੁਐਸਟ ਕੀ ਸੀ ਕਿ ਆਜ ਕੇ ਪ੍ਰੋਗਰਾਮ ਮੈਂ ਗੱਲ ਹੀ ਨਹੀਂ ਨਿਕਾਲਨੀ, ਇਹ ਬੜੀ ਬਹਾਦਰੀ ਹੈ ਯਕੂਬ ਸਾਹਿਬ ਕੀ, ਕਿ ਵਾਕਈ ਗੱਲ ਨਹੀਂ ਕੱਢੀ। ਜੁੜੇ ਨੇ ਹਮਾਰੇ ਸਾਥ, ਚੈੱਕ ਕਰੇ, ਵੀਡੀਓ ਮਿਲ ਰਹੀ ਹੈ, ਸਬਸਕ੍ਰਾਈਬ ਕਰ ਲਏ।